लख दिया दित्तिया बना के झांजर चंद्र चंद्र लाइया हुई ने चंद्र कड़िया बना के दतिया तू है फ्री की बदनामी कराई हुई है मैं नी किसी ने बना के दिखा होनी ने ਜੱਟਨੀ ਸ਼ਕੀਨ ਮੁੱਢ ਤੋਂ ਜੇ ਤੂੰ ਵੜੀਆਂ ਕਰੇਗੀ ਨੀਵਾਂ ਲਾ ਜੂ ਖਿੱਚ ਕੇ ਬਈ ਤੂੰ ਜੇ ਥੋੜਾ ਥੱਲੇ ਕਰੀ ਮੈਨੂੰ ਵੀ ਖਿੱਚ ਕੇ ਲੈ ਜਾ ਚੱਲ ਆ ਜਾ ਇਹ ਆ ਜੀ ਸਿੱਧੂ ਮੂਸੇ ਵਾਲੇ ਦਾ ਕੱਟੜ ਫੈਨ ਪਵਿੱਤਰ ਓ ਡੋਲੀ ਵਾਲੀ ਕਾਰ ਨਾ ਜੀ ਵੈਗਨਾ ਦੀ ਡਾਰ ਮੁੱਲ ਮਾਫੀਆ ਸਟਾਈਲ ਹੋਣਾ ਵਿਆਹ ਜੱਟ ਦਾ बूटा तो बाद मंत्री गैप होंगे चल कोई गल नहीं आप लस्सी एंजॉय करते हैं दे गल सुन मेरी सारी दिहाड़ी वेला रोटियां पाड़दा है किसे काम धंधे नूं भी हथ ला ला कर वेलण किसे थां दा बेबे तू मेरी उई लस्सी करी जानी है घर नौजला भाई जी मैं मर दी है घर नौजला घर नौजला ही है मतलब चुप करके चाह पी ला भाई चुप ता सिद्धू मूसे वाले फैन कराने फैन इना वातावा बोलते ने इना वातावा बोलते ने पर नौजले नु वड्डे आए औजले दे फैन कोई चक्कर नहीं वे लैने जी कर सिद्धू मूसे आला कोई कार नी ओ हेलो हेलो ओए बड़ा चलाक ना मर पहले तू आया कीता सी ना हुन तू आया कीता वा ना 8 साल ते तो बड़ा ही होऊंगा इत्थों ही गया वा थल्ले उतर मैं तार नोगे साइकिल तो हां ओए बठल जेड़ा दिल चाहिदा साइकिल तो जाण नु हां पूरी ठोक ठोक रख हवा विच उड़दे लफाफे फिरदे कठे कर फुकड़े यार जाओ जुड़ता ना अंबरां दी इक पार दे पल्ले आ लफा
ਨਾ ਫੇਰੀ ਉਹ ਤੀਰ ਹੁੰਦੇ ਨੇ ਹਰਾ ਤਾਂ ਸਕਦੇ ਆ ਸਾਨੂੰ ਲੋੜ ਹੀ ਨਹੀਂ ਓਏ ਓਏ ਕੀ ਹੋ ਗਿਆ ਓਏ ਕਿਹੜਾ ਕਿਹੜਾ ਓਏ ਅੰਨੇ ਆ ਇੱਧਰ ਇੱਧਰ ਕਿਹੜਾ ਹਾਂ ਬਈ ਓਏ ਸ਼ਰਮ ਕਰੋ ਸ਼ਰਮ ਕੋ ਸ਼ਰਮ ਨੂੰ ਕਿਹੀ ਕੱਪੜੇ ਲਾ ਕੇ ਲੜਦੇ ਆ ਕੀ ਗੱਲ ਹੋ ਗਈ ਬਈ ਦੱਸ ਓ ਕੀ ਹੋਇਆ ਕਿਉਂ ਕੱਦੂ ਜਗਾ ਪਾਇਆ मेहनत बनो देख सिद्धू मूसे वाला अपने मां प्यो का किड्डा बड़ा सत्कार करता उन्हां तों कुछ सिखो अपने मां प्यो की इज्जत करो उधर देख करन ओजला अपने मां प्यो तों बिना कित्थे तक पहुंच चुकिया ਤੁਸੀਂ ਵੀ ਆਪਣੀ ਜ਼ਿੰਦਗੀ 'ਚ ਕੁਛ ਬਣੋ ਤੇ ਕੁਛ ਕਰਕੇ ਦਿਖਾਓ ਆਪਣੇ ਮਾਂ ਪਿਓ ਦਾ ਨਾਮ ਰੋਸ਼ਨ ਕਰਕੇ ਦਿਖਾਓ ਇਹ ਗਾਣੇ ਗੁਣੇ ਤੇ ਐਂਟਰਟੇਨਮੈਂਟ ਲਈ ਬਣੇ ਨੇ ਲੱਗੀ ਗੱਲ ਸਮਝ ਪੈ ਗਈ ਗੱਲ ਖਾਨੇ 'ਚ ਭਾਈ ਆਹੀ ਹੈ ਸਿੱਧੂ ਦੀ ਹਵੇਲੀ ਮੂਰੇ ਐ ਫੋਟੋ ਪਾਉਂਦੇ ਜਿਵੇਂ ਆਪ ਦੀ ਹਵੇਲੀ ਹੋਵੇ ਸਹੀ ਗੱਲ ਹੈ ਜੀ ਉਹ ਨਹੀਂ ਨਹੀਂ ਭਾਈ ਉਹ ਮੈਂ ਤਾਂ ਨਾ ਮਿਸਤਰੀ ਨਾਲ ਦਿਹਾੜੀ ਲੱਗਿਆ ਸੀਗਾ ਉੱਥੇ 2000 ਫੋਟੋਆਂ ਪਾਤੀਆਂ ਤਾਂ ਮੱਚਦੇ ਨੇ ਮੇਰੇ ਸਾਲੇ ਇਹ ਤੇ ਭਾਈ ਸੱਚ ਜਾਂਦੇ ਜਾਂਦੇ ਤੁਸੀਂ ਤਾਂ ਦੱਸ ਦੋ ਵੀ ਤੁਸੀਂ ਕਿਹਦੇ ਫੈਨ ਹੋ ਮੈਂ ਕਿਹਦਾ ਫੈਨ ਆ ਮੈਂ ਤਾਂ ਫਿਰ ਉਸਤਾਦ ਦਾ ਫੈਨ ਆ ਬੱਬੂ ਮਾਂਦਾ ਉਹ ਉਸਤਾਦ ਨਹੀਂ ਮੇਰਾ ਉਸਤਾਦ ਜਿੱਤੋਂ ਮੈਂ ਹੱਡੀਆਂ ਦਾ ਕੰਮ ਸਿੱਖਿਆ ਮੈਂ ਹੱਡੀਆਂ ਡਾਕਟਰ ਹਾਂ ਅੱਛਾ ਹੱਡੀਆਂ ਉਹ ਬਈ ਐ ਕਰੋ ਫਿਰ ਹੱਡੀਆਂ ਵਾਲੇ ਉਸਤਾਦ ਨੂੰ ਮੈਨੂੰ ਵੀ ਮਿਲਾ ਦਿਓ ਜੀ ਇਹਨੇ ਮੇਰੇ ਸਾਲ ਨੇ ਗੋਡਾ ਪਤਾ ਨਹੀਂ ਕੱਢਤਾ ਪਤਾ ਨਹੀਂ ਚੱਪਣੀ ਉੱਤੇ ਥੱਲੇ ਕਰਤੀ ਮੈਂ ਕਿਹਾ ਬਈ ਦੋਦੇ ਹੀ ਕਢਾਏਗਾ ਹਿੱਲ ਤਾਂ ਸਾਰੇ ਹੀ ਗਏ